ਲੁਧਿਆਣਾ ਪੁਲਿਸ ਨੇ ਨਸ਼ਾ ਤਸਕਰੀ ਕਰਨ ਵਾਲੇ ਦੋ ਆਰੋਪੀਆਂ ਨੂੰ ਨਾਕੇਬੰਦੀ ਦੌਰਾਨ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ 1 ਕਿਲੋ ਅਫੀਮ ਅਤੇ 1 ਦੁਪਹੀਆ ਵਾਹਨ ਬਰਾਮਦ ਹੋਇਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਆਰੋਪੀ ਝਾਰਖੰਡ ਤੋਂ ਰੇਲ ਗੱਡੀ ਰਾਹੀਂ ਅਫੀਮ ਲੁਧਿਆਣੇ ਲੈ ਕੇ ਆਉਂਦੇ ਸਨ ਅਤੇ ਫਿਰ ਇੱਥੇ ਪਰਚੂਨ ਦੇ ਰੂਪ 'ਚ ਅੱਗੇ ਆਪਣੇ ਗਾਹਕਾਂ ਨੂੰ ਸਪਲਾਈ ਦਿੰਦੇ ਸਨ। ਫੜੇ ਗਏ ਆਰੋਪੀ ਪਿਛਲੇ ਕਾਫ਼ੀ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦਾ ਅਵੈਧ ਕਾਰੋਬਾਰ ਕਰਦੇ ਆ ਰਹੇ ਸਨ। ਉੱਥੇ ਹੀ ਦੂਜੇ ਮਾਮਲੇ 'ਚ ਪੁਲਿਸ ਨੇ ਇੱਕ ਹੋਰ ਆਰੋਪੀ ਨੂੰ ਕਾਬੂ ਕੀਤਾ ਹੈ, ਜੋ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ 'ਚ ਉਲਝਾ ਕੇ ਏਟੀਐਮ ਕਾਰਡ ਬਦਲ ਦਿੰਦਾ ਸੀ। ਬਾਅਦ ਵਿੱਚ ਉਸੇ ਏਟੀਐਮ ਕਾਰਡ ਤੋਂ ਪੈਸੇ ਕਢਵਾ ਲੈਂਦਾ। ਪੁਲਿਸ ਨੂੰ ਆਰੋਪੀ ਕੋਲੋਂ 8,000 ਰੁਪਏ ਅਤੇ 1 ਏਟੀਐਮ ਕਾਰਡ ਬਰਾਮਦ ਹੋਇਆ ਹੈ। ਐਫਆਈਆਰ ਨੰਬਰ 280 ਰਜਿਸਟਰ ਕੀਤੀ ਹੈ, ਜਿਹਦੇ ਵਿੱਚ ਅਸੀਂ ਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇੱਕ ਦਾ ਨਾਮ ਅਵਦੇਸ਼ ਕੁਮਾਰ ਹੈ ਬਸਤੀ ਜੋਧੇਵਾਲ ਤੋਂ, ਦੂਜਾ ਜੀਵਨ ਲਾਲ ਹੈ। ਜਿਹੜਾ ਅਵਦੇਸ਼ ਕੁਮਾਰ ਹੈ ਇਹ ਪਿੱਛੋਂ ਝਾਰਖੰਡ ਤੋਂ ਬਿਲੋਂਗ ਕਰਦਾ। ਇਹਨਾਂ ਦੀ ਮੋਡਸ ਪਲੈਂਡੀ ਇਹ ਹੈ ਕਿ ਵੀ ਇਹ ਜਿਹੜਾ ਅਵਦੇਸ਼ ਹੈ ਝਾਰਖੰਡ ਤੋਂ ਲੈ ਕੇ ਆਉਂਦਾ ਸੀ ਅਫੀਮ। ਇਹ ਟ੍ਰੇਨ ਦਾ ਮੈਥਡ ਲੈਂਦੇ ਸੀ, ਆਪਦਾ ਸਕੂਟਰ ਸਟੇਸ਼ਨ 'ਚ ਪਾਰ ਕਰਤਾ, ਸਾਹਨੇਵਾਲ ਉਤਰੇ, ਉਹ ਤੋਂ ਬਾਅਦ ਦੋਨੇ ਇਕੱਠੇ ਹੋ ਜਾਂਦੇ ਸੀ, ਫਿਰ ਇਹ ਇੱਥੇ ਛੋਟੀ ਮਾਤਰਾ 'ਚ ਉਸ ਅਫੀਮ ਨੂੰ ਅੱਗੇ ਸਪਲਾਈ ਕਰਦੇ। ਹੋਰ ਕੇਸ ਝਾਰਖੰਡ ਵਾਲਿਆਂ ਦਾ, ਅਸੀਂ ਉੱਥੇ ਝਾਰਖੰਡ ਤੋਂ ਵੈਰੀਫਾਈ ਕਰਾਂਗੇ ਕਿ ਇਹਦਾ ਬੈਕਗਰਾਊਂਡ ਕ੍ਰਿਮੀਨਲ ਹੈ ਕਿ ਨਹੀਂ ਹੈ, ਬਾਕੀ ਫਿਲਹਾਲ ਅਸੀਂ ਅੱਗੇ ਵੈਰੀਫਾਈ ਕਰਾਂਗੇ, ਫਿਲਹਾਲ ਸਾਡੇ ਕੋਲ ਨਹੀਂ ਹੈ ਕੋਈ ਇਨਫੋਰਮੇਸ਼ਨ। ਕਿੰਨੇ ਪਹਿਲੇ ਕੋਈ ਥਾਣੇ 'ਚ ਰਜਿਸਟਰਡ ਹੈਗਾ ਨਾ ਫਿਲਹਾਲ ਕਰਨਾ ਕੋਈ ਵੀ? ਨਹੀਂ ਫਿਲਹਾਲ ਕੋਈ ਨਹੀਂ ਹੈ। ਨਾਕਾਬੰਦੀ ਕੀਤੀ ਸੀ, ਸਾਡੇ ਕੋਲ ਕੋਈ ਸਾਡੇ ਸੋਰਸ ਰਾਹੀਂ ਇਨਫੋਰਮੇਸ਼ਨ ਆਈ ਸੀ, ਉੱਥੋਂ ਅਸੀਂ ਨਾਕਾ ਲਾਇਆ ਸੀ, ਉੱਥੇ ਫੜੇ ਗਏ। ਨਸ਼ਾ ਦੇ ਵੀ ਆਦੀ ਹੈ, ਇਹ ਅੱਗੇ ਪਤਾ ਲੱਗੇਗਾ ਜੀ। ਨਸ਼ਾ ਵੇਚ ਰਹੇ ਆਦੀ ਤਾਂ ਹੁਣ ਥਾਣਾ ਜਮਾਲਪੁਰ 'ਚ ਰਜਿਸਟਰ ਕੀਤੀ ਹੈ। ਇਹਦੇ ਵਿੱਚ ਇੱਕ ਭਾਵਨਾ ਗੁਪਤਾ ਨਾਂ ਦੀ ਕੁੜੀ ਹੈ, ਜਿਹਦੇ ਨਾਲ ਇਹ ਆਪਣਾ ਸ਼ੁਭਮ ਜੈਨ ਨਾਂ ਦਾ ਮੁੰਡਾ ਹੈ। ਇਹਨੇ ਬੜੀ ਚਲਾਕੀ ਦੇ ਨਾਲ ਉਹਦੇ ਏਟੀਐਮ ਕਾਰਡ ਚੇਂਜ ਕਰਕੇ ਫਿਰ ਦੂਜੇ ਪਾਸੇ ਜਾ ਕੇ ਏਟੀਐਮ ਤੋਂ ਉਹਦੇ 10,000 ਰੁਪਏ ਕਢਾ ਲਏ। ਅਸੀਂ ਜਦ ਫੁਟੇਜ ਕਢਾਈ ਤਾਂ ਫੁਟੇਜ ਤੋਂ ਸਾਨੂੰ ਇਹ ਕਲੀਅਰ ਹੋਇਆ SBI ਬੈਂਕ ਦੀ ਫੁਟੇਜ 'ਚ, ਫਿਰ ਅਸੀਂ ਇਸ ਬੰਦੇ ਨੂੰ ਕਾਬੂ ਕੀਤਾ। ਅਤੇ ਇਹ ਹਲੇ ਮੁੱਢਲੀ ਪੁੱਛਗਿੱਛ 'ਚ ਅਜੇ ਮੰਨਦਾ ਕਿ ਵੀ ਇਹਨੇ 10 ਵਾਰਦਾਤਾਂ ਹੋਰ ਕੀਤੀਆਂ ਨੇ ਲੁਧਿਆਣੇ 'ਚ ਹੀ, ਅਤੇ ਇਹਨੂੰ ਅਸੀਂ ਰਿਮਾਂਡ 'ਚ ਲੈ ਕੇ ਅੱਗੇ ਵੀ ਹੋਰ ਪਤਾ ਕਰਾਂਗੇ ਵੀ ਇਹਨਾਂ ਦੇ ਨਾਲ ਕੌਣ ਸਾਥੀ ਨੇ ਅਤੇ ਹੋਰ ਕੋਈ ਵਾਰਦਾਤ ਐਕਸਟਰਾ ਕੀਤੀਆਂ ਜਾਂ ਨਹੀਂ। ਫਿਲਹਾਲ ਤਾਂ ਇੱਕੋ ਹੀ ਏਟੀਐਮ ਕੋਲ ਰਿਕਵਰ ਕੀਤਾ, ਬਹੁਤ ਰਿਮਾਂਡ 'ਚ ਲੈ ਕੇ ਅਸੀਂ ਅੱਗੇ ਹੋਰ ਕਰਾਂਗੇ। ਇਹ ਕੋਈ ਇਹ ਹਮੇਸ਼ਾ ਸੌਫਟ ਟਾਰਗੇਟ ਲੱਭਦੇ ਹੈ, ਜਾਂ ਕੋਈ ਬਜ਼ੁਰਗ ਲੇਡੀ ਬਜ਼ੁਰਗ ਬੰਦਾ ਜਾਂ ਲੇਡੀਜ਼ ਨੂੰ ਜ਼ਿਆਦਾਤਰ ਟਾਰਗੇਟ ਕਰਦੇ ਆ, ਛੋਟੇ ਉਮਰ ਦੇ ਟੀਨੇਜਰਸ ਨੂੰ ਵੀ ਟਾਰਗੇਟ ਕਰ ਲੈਂਦੇ। ਮੇਨ ਸਰ ਇੱਕ ਸਵਾਲ ਹੈ ਕਿ ਏਟੀਐਮ ਲੈ ਕੇ ਕਿੱਥੋਂ ਆਉਂਦੇ ਨੇ, ਜਿੱਦਾਂ ਸਟਾਰਟਿੰਗ 'ਤੇ ਏਟੀਐਮ ਯੂਜ਼ ਕਰਦੇ ਨੇ ਯਾਰ, ਏਟੀਐਮ ਆਉਂਦਾ ਕਿੱਥੋਂ? ਮਤਲਬ ਦੇਖੋ ਜੀ, ਇਹ ਇੱਕ ਗੈਂਗ ਹੈ, ਠੀਕ ਹੈ, 4-5 ਜਣਿਆਂ ਦਾ ਗੈਂਗ ਹੈ। ਕਈ ਵਾਰੀ ਸਾਡੇ ਐਕਸਪਾਇਰਡ ਏਟੀਐਮਸ ਹੁੰਦੇ ਆ, ਅਸੀਂ ਉਹ ਵੀ ਨਹੀਂ ਚੱਕਦੇ। ਕਈ ਵਾਰੀ ਇਹ ਅਗਲਾ ਲੈ ਵੀ ਲੈਂਦਾ ਕਿੱਥੋਂ, ਕਿਸੇ ਤੋਂ ਖੋ ਖਾ ਵੀ ਕਰ ਸਕਦਾ ਹੈ। ਇਸ ਚੀਜ਼ ਦਾ ਸਾਰੀ ਵੈਰੀਫਾਈ ਹੋਣਗੇ ਅਗਲੇ ਦੇ ਪਰਸਪੋਸ ਤੋਂ, ਜਿਹੜੇ ਕਾਰਡਸ ਹੁੰਦੇ ਆ ਇਹ ਇਹਨਾਂ ਕੋਲ ਬੇਸਿਕਲੀ ਤਾਂ ਕਲੈਕਸ਼ਨ ਹੋ ਜਾਂਦੀ ਹੈ, ਜਿਵੇਂ HDFC ਦਾ ਰੱਖ ਲੈਂਦੇ, ਫਿਰ SBI ਦੇ ਰੱਖ ਲੈਂਦੇ, ਜਿਹੜੇ ਏਟੀਐਮ ਨੂੰ ਟਾਰਗੇਟ ਕਰਦੇ ਆ ਦੇਖ ਲੈਂਦੇ ਆ, ਉੱਥੇ ਵੀ ਬੰਦੇ ਕੋਲ ਜਿਵੇਂ ਇਹਨਾਂ ਨੇ ਇਹਨੇ SBI ਕੀਤਾ, SBI ਦਾ ਕਾਰਡ ਸੀ, ਮਿਲਦਾ ਜੁਲਦਾ ਕਾਰਡ ਹੁੰਦਾ, ਇਹਨੇ ਬਸ SBI ਦਾ ਕਾਰਡ ਹੀ ਚੇਂਜ ਕਰਤਾ, ਅਗਲਾ ਜਲਦੀ ਵਿੱਚ ਰੱਖ ਲੈਂਦਾ, ਨਾ ਤਾਂ ਪੜਦਾ ਨਹੀਂ ਉਹਦੇ। ਮੇਨ ਟਾਰਗੇਟ ਕਿਹੜੇ ਲੋਕ ਹੁੰਦੇ ਸੀ? ਦੱਸਿਆ ਮੈਂ ਤੁਹਾਨੂੰ, ਇਹ ਸੌਫਟ ਟਾਰਗੇਟ ਪ੍ਰੈਫਰ ਕਰਦੇ, ਇਹ ਅਸੀਂ ਰਿਮਾਂਡ 'ਚ ਲੈ ਕੇ ਇਹਨਾਂ ਨੂੰ ਵੈਰੀਫਾਈ ਕਰਾਂਗੇ। ਇਹ ਅਰਾਊਂਡ 10 ਵਾਰਦਾਤਾ ਹੈ ਸਾਡੇ ਕੋਲ, ਮੁੱਢਲੀ ਸਾਡੀ ਪੁੱਛਗਿੱਛ 'ਚ ਮੰਨਿਆ ਕਿ ਮੈਂ 10 ਵਾਰਦਾਤਾ ਲੁਧਿਆਣੇ 'ਚ ਹੀ ਕੀਤੀ ਹੈ। ਨਿਊਜ਼ ਲਈ ਲੁਧਿਆਣਾ ਤੋਂ ਪਵਨ ਸੈਣੀ ਦੀ।